चक्र चिहन अर वर्ण जात अर पात निहिन जह रूप रंग अर रेख पेख को कह न सकत के अचल मूर्त अनुपम प्रकाश अमित जय कोट इंद्र इंद्रान साहे साहान गिण जय त्रिपवन मिहि सुर नर सुर नेत नेत बन तिरन कहत त्व सर्व नाम कथ कवन कर्म नाम वर्णत सुमत अस्कृपान खंडो खड़ग चुबक तवरी अरती सहस सरोही सहथी यह हमारे पी तीर तुही सची तुही तवर तरवार नाम तिहारो जो जपै सिंध पवपार काल तुही काली तुही तेवी आरतीर तुही निशानी जीत की आज तुही जगवीर खड़ग केत मैं शरण तिहारी आप हाथ दैलिहु उबारी सर्व ठाउर मोह हो सुहाई दुष्ट दोख ते लिहो बुझाई नमस्कार श्री खड़ग को करो सोहित चितलाय पूर्ण करो ग्रंथ हे तुम हे करो सहाय ऊकुचरा शास्त्र खट पिंग गिरन चढ़ जाय अंध लखै बज रोशने जौ काल कृपा कराय कहां बुद्ध प्राय तुष्यमारी मर न सके महिमा जो तिहारी हम न सकत कर सिफत तुम्हारी आप ले हो तुम कथा सुधारी हम न सकत कर सिफत तुम्हारी आप ले हो तुम कथा सुधारी वाहे गुरु साहिब जियो अथ सीता स्वयंबर कथन रसावल छंद रचियो स्वयंबर सीता महाशुद्ध गीता विदंचार बैणी मृगी राजनैणी
अथ सीता स्वयंवर कथन रसावल छंद रचियो स्वयंवर सीता। वाहिगुरु जी का खालसा, वाहिगुरु जी की फतेह। परम सत्कार योग गुरु खालसा सार संगत जी, गुरु करवीतर पातशाह जी की पितर बाणी की विचार आप करा रहे हाँ। इस बाणी द्वारा आप जी ने चौबी अवतारा की कथा लिखदिया होया जो विष्णु भगवान का बीमा अवतार त्रेते युग में दशरथ के घर रामचंद्र करके होया वो प्रसंग आप पढ़ सुन रहे हाँ। इस तरह विश्वामित्र ने अपने बुजुर्गों के निमित्त कोई जग वगैरा करना शुरू किया सी, दैता के विघन पाते सी, समग्री खा पी जाते, लुट पुट जाते सी, कोई सत्कार योग जग वगैरा करने वाले उन्होंने कुटमार कर जाते सन। विश्वामित्र ने दशरथ नू आके कहा भी अपना पुत्र भेज नहीं तो मैं शराब दे के तेन दग्ध कर दूंगा। रात नू कहा कि विश्वामित्र राम जी नू ले गया, इन्हां नू देख के बलि जान के दैत डर गए ते जग दी संपूर्णता हो गई। रस्ते जांदिया होया तारका राक्षणी मार दिती, रस्ते विच ही जांदिया होया सुबाहु ते मरीज दो जड़े सन, सुबाहु ता नोक तो बगैर तीर मार के समुद्र के किनारे ते सिर दिता। लंका वे बाग भी जा रहन लग्या डरदा, वैर भाव छड़ के राम जी का वो मित्र ही बन गया। जी बाजी कड़ दी, इस तरह उन्होंने भी मार मुकाया। इस तरह है जिमें मरीज यास बाहू नाल दे सेना का जंग युद्ध होया, वो प्रसंग जिमें महाराज ने कथन किया कल दे दीवान विच सारे ही आप पढ़ सुन लिया सी। अजमे सीता ने आप ही अपनी मर्जी नाल रामचंद्र नू वरना किया सी, उहदे नाल अपनी मर्जी नाल शादी कराई सी। वो जनक राजे ने इस संबर रह दिता सी, जिथे तरह तरह के राजधानिया के राजे इकट्ठे कर ले सन अपने मिथिलापुरी विच। इस तरह जे सीता ने तो सारिया नारियां भी नजर मार के तकिया, उदू बाद सब तो चंगे इसनु राम जी दिसे, फुलां दी माला गल विच पा दिती। इस तरह इन्हां नू प्यार लिया, इन्हां नाल शादी करा लई। सीता की सुंबर का जरा प्रसंग शुरू हो रहा है। पुराणा बेच जो सीता के जन्म संबंधी भी जी कोई कथा हुई अजीब तरह की है। कोई कहता भी जी सीता है वो जनक की पुत्री नहीं सी, उनकी गोद पाई सी। इस तरह के भी लेख है जरा लंका का राजा रावण सी एक बारी जंगल विच गया सी,
उसे ऋषि मुनि तपस्वी तप करके देख के उन्होंने इकट्ठिया करके कहन लगा भी मेरी हुकूमत विच मेरे राज भाग विच रहने हो, बाकी लोग मैनू बनदा टैक्स दिंदे तुसी नहीं दिंदे, दिओ मैनू। कह लगे असी तो कोई तेरी परजा ते भारू नहीं है, जंगल विच फल फुल पत्रे खा के गुजारा कर रहे हैं, कपड़े भी नहीं मंगते, भोज पत्थर पहन दे हां। इस करके बाकी असी कोई खेती बाड़ी का जां कोई बिजनेस का वगैरह तक करते नहीं, असी कहला कि साडे कोल कोई कोई माया है ते नहीं, मेरे राज भागता विच रहने हो, मेरी हुकूमत है इत्थे, मैनू कुछ देना चाहिए। तो कहने साडे कोल जिहड़ा जींदा लै ला, थोड़े शरीर खून तो हैगा लहू तो हैगा खून ही देवो। जबरदस्ती रिखिया मुनियां दा ने खून कढ लिया सी, जो भांडा जा भर के अपने लियाया लंका विच उपद्रव होण लग पे, नर्स होण लग पे, भी पुछ पड़ताल की गल है। कहिंदे भाविया जिहड़ा तू खून कढ के लियाया ना रिखिया दा, ये बड़ा भारी अनर्थ किया है, जिन्ना चिर इत्थे रहूगा उन्ना चिर ऐसे ही हो, इन्हू किसी होर राजे की रियासत भी तू दवाया उत्थे काल कूल पेजू उत्थे रथ होगा तू बच जाएगा। इस तरह सलाह सुन के फिर उन्हें यदि लगती सी जनक राजे नाल, वो मिथिलापुरी तो बार बार खेतों में फिर कहते वो खून का भरिया हुआ जरा घड़ा जी उसे नपाया सी, फिर उत्थे काल पै गया बारिश नहीं पैंदी सी। कहते जोरसिया ने पूछया भी किवें बारिश पियो, कहते भी राजा सोने का हल सोने की चाओ ये बना के बैल जोड़ के जे तो आप कहने बाहर हल बाहे हेरे सुकाल हो सकता है, बारिश भी पै सकती खेती भी हो सकती है। मेरे सोने का हल सोने के मूहरे चौड़ लाई बैल जोड़ के सुरक्त जो जनक राजा गया हल बाहन, जिथे क दसिया सी उथे हूं घड़ा नपया होया सी चौ दे फस गया, हो रुकिया हल जा देखा मुगा जाए जो करे बहर कड़िया ढक्कन जा चुकिया बिच ओदे लड़की है अंगूठा चंग रही है, ओनू कहते फिर जनक राजा ये घरे ले आया। दूजा ऋषिया मुनिया का खून सी ना ओही कहने रावण की मौत बन के लड़की रूप जमा पैदा होया, उस सीता नाम इस करके रखिया सी न सियाड़ा है ता न उत्पन्न है, भी जो राजा सियाड़ कढ़ रहा सी उदो जी कोई पैदा हुई प्रगट हुई लड़की ओदा ना सीता रखे हो जे कोई प्रसंग दे है प्राणा दे राव विचार जानी हो जी सीता जनक राजे की लड़की सी जिवें उन्हें राम जी नूं बरिया ब्याया अपनी मर्जी नाल, वो प्रसंग शुरू हो रहा अर सीता स्वयं बरकत। हुण कहिंदे सीता ने जिवें स्वयं आप ही बरकी बरिया मालिक पति, वो प्रसंग कथन करदे हां। सावलामे छंद विच रचियो स्वयंबर सीता, जेड़ा जनक राजा है उसने अपनी लड़की जेड़ी सीता है उदे संबंध विच स्वयंबर रचिया है, यानी स्वयंबर जेड़ा समागम है भी राजा नूं बुला के उसे इकट्ठे करके
ਫਿਰ ਉਹ ਕਹਿ ਦੇਣਾ ਵੀ ਇਹਨਾਂ ਵਿੱਚੋਂ ਜਿਹਨੂੰ ਕਿ ਮਰਜ਼ੀ ਹੈ ਉਹਨੂੰ ਵਿਆਹ ਭਰ ਲੈ, ਸੋ ਭਰ ਆਪਣੀ ਮਰਜ਼ੀ ਨਾਲ ਭਰਨਾ। ਇਸ ਤਰ੍ਹਾਂ ਉਹ ਸਵੰਬਰ ਰਚਿਆ ਗਿਆ ਸੀਤਾ ਲਈ ਮਹਾਸੁਧ ਗੀਤਾ। ਜੋੜੀ ਕਹਿੰਦੇ ਸੀਤਾ ਹੈ ਮਹਾਨ, ਕਹਿੰਦੇ ਜਿਵੇਂ ਪਵਿੱਤਰ ਭਾਗਵਤ ਗੀਤਾ ਹੁੰਦੀ ਹੈ ਨਾ, ਇਹੋ ਜੀ ਹੈ ਸੀ ਜਾਂ ਸ਼ੁੱਧ ਗੀਤਾ ਪਵਿੱਤਰ ਗੀਤਾ ਕੀ ਇਹ ਜਸ ਵਾਲੀ ਸੀ ਵਿਦੰ ਚਾਰ ਬੈਣੀ। ਹਾਂ ਜੇ ਸੀਤਾ ਦਾ ਜਿਹੜਾ ਵਿਰੋਕੀ ਚੰਦਰਮਾ ਵਰਗਾ ਮੁੱਖ ਸੀ ਤੇ ਜਿਹੜੇ ਬੈਣ ਸਨ ਬੋਲ ਸਨ ਉਹ ਕੋਇਲ ਵਰਗੇ ਸਨ। ਬੈਣੀ ਦਾ ਅਰਥ ਮੁੱਖ ਵੀ ਹੁੰਦਾ ਹੈ ਕਿ ਮੁੱਖ ਤੋਂ ਬੋਲਿਆ ਜਾਂਦਾ, ਇਸ ਕਰਕੇ ਮੁੱਖ ਤੋਂ ਮੁੱਖ ਤੋਂ ਬੋਲੀ ਜਾ, ਇਸ ਕਰਕੇ ਬੈਣ ਦਾ ਅਰਥ ਮੁੱਖ ਕਰ ਲੈਂਦੇ ਆ। ਬਹਿਣੀ ਦਾ ਅਰਥ ਵੀ ਬੈਣ ਵੀ ਬਚਨ ਵੀ ਹੈ, ਦੋਵੇਂ ਅਰਥ। ਚੰਦਰਮਾ ਵਰਗਾ ਜਿਸਦਾ ਬੈਣੀ ਕੀ ਹੈ ਮੁੱਖ ਸੀ, ਇਸੇ ਤਰ੍ਹਾਂ ਜਿਹੜੇ ਬੈਣੀ ਬੋਲ ਸਨ ਉਹ ਸੁੰਦਰ ਕੋਲੇ ਸੁੰਦਰ ਵਰਗੇ ਸਨ ਮਿਰਗੀ ਰਾਜ ਨੈਣੀ। ਹਾਂ ਜਿਵੇਂ ਮਿਰਗਾ ਰਾਜ ਹੀਰਾ ਹਰਨ ਹੁੰਦਾ, ਕਸ਼ਮੀਰਾ ਹਰਨ ਹੁੰਦਾ ਹੈ, ਉਸਦੇ ਵਰਗੀਆਂ ਜਿਸ ਦੀਆਂ ਅੱਖਾਂ ਸਨ ਸੁਣਿਓ ਮੋਨ ਨੇਸ਼ੰ। ਇਹ ਜਰ ਕਹਿੰਦੇ ਜਿਹੜਾ ਵਿਸ਼ਵਾ ਮਿੱਤਰ ਹੈ ਮੁਨੀ, ਉਸਨੇ ਸੁਣਿਆ ਐਸੇ ਚਤਰ ਚਾਰ ਦੇਸ਼ੰ। ਜਿਹੜੇ ਸਿਆਣੇ ਸਿਆਣੇ ਚਾਰ ਤਰਫਾਂ ਦੇ ਦੇਸ਼ਾਂ ਤਰਫਾਂ ਦੇ ਰਾਜੇ ਕਹਿੰਦੇ ਇਕੱਠੇ ਹੋ ਰਹੇ ਚਤਰ ਚਾਰ ਦੇਸ਼ਾਂ, ਚਾਰ ਦਿਸ਼ਾ ਦੇ ਚਾਰ ਉਪਦੇਸ਼ਾ ਦੇ ਚਾਰ ਨੁਕਰਾਂ ਦੇ ਜਿਹੜੇ ਕੋਈ ਰਾਜੇ ਇਕੱਠੇ ਹੋ ਰਹੇ ਹੈ ਜਨਕਪੁਰੀ ਵਿੱਚ, ਮਿਥਲਾਪੁਰੀ ਵਿੱਚ। ਲਇਓ ਸੰਗ ਰਾਮ। ਹਾਂ ਇਸ ਤਰ੍ਹਾਂ ਕਹਿੰਦੇ ਸੁਣ ਕੇ ਵਿਸ਼ਵਾ ਮਿੱਤਰ ਮੁਨੀ ਨੇ ਰਾਮ ਚੰਦਰ ਤੇ ਦੂਸਰੇ ਲਕਸ਼ਮਣ ਜੀ ਨੂੰ ਆਪਣੇ ਨਾਲ ਲੈ ਲਿਆ ਸੀ। ਚੱਲਿਓ ਧਰਮ ਧਾਮ। ਜੋ ਧਰਮ ਦਾ ਘਰ ਹੈ ਧਰਮ ਦਾ ਅਸਥਾਨ ਵਿਸ਼ਵਾ ਮਿੱਤਰ ਹੈ, ਦੋਹਾਂ ਨੂੰ ਲੈ ਕੇ ਚੱਲਿਆ ਹੈ। ਸੁਣੋ ਰਾਮ ਪਿਆਰੇ। ਤੇ ਉਸ ਵੇਲੇ ਵਿਸ਼ਵਾ ਮਿੱਤਰ ਬੋਲਿਆ ਹੈ ਮੇਰੇ ਪਿਆਰੇ ਰਾਮ ਜੀ ਸੁਣੋ, ਚਲੋ ਸਾਥ ਹਮਾਰੇ, ਮੇਰੇ ਨਾਲ ਤੁਸੀਂ ਦੋਵੇਂ ਜਾਣੇ ਚੱਲੋ। ਸੀਤਾ ਸਵੰਬਰ ਕੀਨੋ। ਕਿਉਂਕਿ ਮਿਥਲਾਪੁਰੀ ਦੇ ਵਿੱਚ ਚਨਕ ਰਾਜੇ ਨੇ ਜਿਹੜੀ ਆਪਣੀ ਲੜਕੀ ਸੀਤਾ ਹੈ ਉਹਦਾ ਸਵੰਬਰ ਰਚਨਾ ਕੀਤਾ ਹੈ। ਨਿਰਕੰ ਬੋਲ ਲੀਨੋ। ਜਿੰਨੇ ਰਾਜੇ ਹਨ ਸਾਰਿਆਂ ਨੂੰ ਉਹ ਮਿਥਲਾਪੁਰੀ ਵਿੱਚ ਬੁਲਾ ਲਿਆ, ਸਦ ਲਿਆ ਹੈ। ਤਹਾ ਪ੍ਰਾਤ ਜਾਈਐ। ਹੇ ਰਾਮ ਜੀ ਉੱਥੇ ਆਪਾਂ ਵੀ ਕਹਿੰਦੇ ਸਵੇਰੇ ਚਲੇ ਜਾਈਏ, ਸੀਆ ਜੀਤ ਲਈਐ। ਇਸ ਤਰ੍ਹਾਂ ਜਿਹੜੀ ਉਹ ਜਨਕ ਰਾਜੇ ਦੀ ਲੜਕੀ ਹੈ ਉਹਨੂੰ ਕਹਿੰਦੇ ਜਿੱਤ ਲਈਏ, ਵਾਹ ਉੱਥੇ ਉਹ ਤਨਕ ਪਿਆ ਹੈ ਉਹਨੂੰ ਤੋੜ ਕੇ ਇਸ ਤਰ੍ਹਾਂ ਵੀ ਸੀਤਾ ਜਿੱਤ ਲਈਏ ਵਿਆਹ ਲਈਏ। ਕਹੀ ਮਾਨ ਮੇਰੀ। ਹੇ ਰਾਮ ਜੀ ਤੁਸੀਂ ਸਿਆਣੇ ਹੋ, ਮੇਰੀ ਕਹੀ ਹੋਈ ਜਿਹੜੀ ਗੱਲ ਹੈ ਮੰਨ ਲਓ। ਬਣੀ ਬਾਤ ਤੋਰੀ। ਕਹਿੰਦੇ ਵੀ ਤਾਂ ਤੇਰੀ ਬੜੀ ਚੰਗੀ ਗੱਲਬਾਤ ਬਣ ਗਈ ਹੈ। ਬਲੀ ਪਾਨ ਬਾਕੇ। ਹਾਂ ਹੇ ਰਾਮ ਜੀ ਤੁਸੀਂ ਬਲੀ ਹੋ ਆਪਣੇ ਹੱਥਾਂ ਦੇ ਨਾਲ, ਬਾਕੀ ਕੇ ਸੁੰਦਰ ਹੱਥਾਂ ਦੇ ਨਾਲ। ਨਿਪਾਤੋ ਪਿਨਾਕੇ। ਉੱਥੇ ਸ਼ਿਵ ਜੀ ਦਾ ਤਨਕ ਰੱਖਿਆ ਹੋਇਆ, ਉਸ ਨੂੰ ਕਹਿੰਦੇ ਤੁਸੀਂ ਨਿਪਾਤੇ ਨਿਪਾ ਤੋੜ ਦਿਓ ਭੰਨ ਦਿਓ। ਸੀਆ ਜੀਤ ਆਨੇ। ਉਹ ਜਿਹੜੀ ਜਨਕ ਰਾਜੇ ਦੀ ਲੜਕੀ ਉਹਨੂੰ ਜਿੱਤ ਕੇ ਆਪਣੇ ਘਰੇ ਲੈ ਆਓ। ਹਨੋ ਸਰਬ ਦਾਨੋ। ਜਿਹੜੇ ਕੋਈ ਦਾਜ ਦੂ ਰਾਖੇ ਹੋਵੀ ਉੱਥੇ ਮਾਰ ਮੁਕਾਓ। ਚੱਲੇ ਰਾਮ ਸੰਗੋ। ਵਿਸ਼ਵਾ ਮਿੱਤਰ ਦੇ ਕਹਿਣ ਕਰਕੇ ਰਾਮ ਚੰਦਰ ਜੀ ਉਹਦੇ ਨਾਲ ਚੱਲ ਪਏ ਜਨਕਪੁਰੀ ਨੂੰ, ਮਿਥਲਾਪੁਰੀ ਨੂੰ। ਸੁਹਾਏ ਨਿਖੰਗੰ। ਲਕਸ਼ਮਣ ਤੇ ਰਾਮ ਜੀ ਦੇ ਸਰੀਰ ਤੇ
ਪੱਥੇ ਜਿਹੜੇ ਆ ਚੀਰਾਂ ਨਾਲ ਭਰੇ ਹੋਏ ਉਹ ਸੋ ਰਹੇ ਆ ਸਜ ਰਹੇ ਆ ਭਏ ਜਾਏ ਠਾਡੇ ਹਾਂ ਜਿੱਥੇ ਜਨਕ ਰਾਜੇ ਦਾ ਦਰਵਾਜ਼ਾ ਸੀ ਉੱਥੇ ਜਾ ਖੜੋਤੇ ਹਾਂ ਮਹਾਮੋਦ ਬਾਡੇ ਜਿਹੜੇ ਕੋਈ ਸ਼ਹਿਰ ਵਾਸੀ ਹੈ ਰਾਮ ਜੀ ਨੂੰ ਤੇ ਲਕਸ਼ਮਣ ਨੂੰ ਆਇਆ ਦਰਵਾਜ਼ੇ ਦੇ ਖੜੋਤਿਆਂ ਦੇਖ ਕੇ ਸਾਰਿਆਂ ਨੂੰ ਬੜਾ ਆਨੰਦ ਵਧਿਆ ਹੈ ਖੁਸ਼ ਹੋ ਗਏ ਹਨ ਗੁਰੰਗਾਰ ਦੇਖੇ ਜਿਹੜੀਆਂ ਮਿਸਲਾਪੁਰੀ ਸ਼ਹਿਰ ਦੀਆਂ ਇਸਤਰੀਆਂ ਹਨ ਉਹ ਤੱਕਦੀਆਂ ਹਨ ਸਹੀ ਕਾਮ ਲੇਖੇ ਨੇਚੇ ਕਰਕੇ ਵੀ ਇਹ ਤਾਂ ਜਿਹੜਾ ਕਾਮ ਦੇਵ ਹੈ ਉਹੀ ਕਹਿੰਦੇ ਆ ਗਿਆ ਉਹ ਲੇਖੇ ਕੀ ਇਹ ਜਾਣਦੀਆਂ ਸਮਝਦੀਆਂ ਹਨ ਰਿਪੰਗ ਸਤਰ ਜਾਣੈ ਜਿਹੜੇ ਕੋਈ ਬੈਰੀ ਹਨ ਉਹ ਕਹਿੰਦੇ ਇਹ ਤਾਂ ਸਭ ਤੋਂ ਵੱਡਾ ਸਾਡਾ ਕੋਈ ਦੁਸ਼ਮਣ ਹੀ ਆ ਖੜੋਤਾ ਹੈ ਦਰਵਾਜ਼ੇ ਦੇ ਸਿਧਮ ਸਾਧ ਮਾਨੈ ਜਿਹੜੇ ਸਿੱਧੀਆਂ ਸਪਨ ਕੋਈ ਹਨ ਉਹ ਕਹਿੰਦੇ ਵੀ ਇਹ ਤਾਂ ਕੋਈ ਚੰਗਾ ਸਾਧੂ ਹੈ ਜਿਹੜੇ ਸਾਧੂ ਹੈ ਵੀ ਉਹ ਸਿੱਧ ਲੋਕ ਜਾਣਦੇ ਭਲਾ ਲੋਕ ਸਾਧੂ ਲੋਕ ਆ ਗਿਆ ਚੰਗਾ ਉਹ ਮੰਨਦੇ ਸਿਸੰਬਾਲ ਰੂਪੰ ਜਿਹੜੇ ਕੋਈ ਸ਼ਹਿਰ ਦੇ ਬੱਚੇ ਹਨ ਕਹਿੰਦੇ ਵੀ ਇਹ ਤਾਂ ਬੜਾ ਸੋਹਣਾ ਬਾਲਕ ਰੂਪ ਹੀ ਆ ਗਿਆ ਸਾਡੇ ਵਿੱਚ ਲਹਿਓ ਭੂਪ ਭੂਪੰ ਜਿਹੜੇ ਦੁਨੀਆਂ ਦੇ ਉੱਥੇ ਰਾਜੇ ਹਨ ਉਹਨਾਂ ਨੇ ਜਾਣਿਆ ਵੀ ਬਹੁਤ ਵੱਡਾ ਸਾਡਾ ਮਹਾਨ ਰਾਜਾ ਆ ਗਿਆ ਹੈ ਤਪਿਓ ਪੌਨ ਹਾਰੀ ਜਿਹੜੇ ਤਪੱਸਿਆ ਕਰਨ ਵਾਲੇ ਸੀ ਉਹਨਾਂ ਨੇ ਜਾਣਿਆ ਹੈ ਵੀ ਇਹ ਤਾਂ ਪੌਣ ਭੱਖਣ ਵਾਲਾ ਹੀ ਤਪਿਆ ਆ ਗਿਆ ਕੁਝ ਨਹੀਂ ਖਾਂਦਾ ਪੀਂਦਾ ਪੌਣਾਹਾਰੀ ਤਪਿਆ ਆ ਗਿਆ ਹੈ ਭਟੰ ਸ਼ਸਤਰਧਾਰੀ ਜਿਹੜੇ ਕੋਈ ਸੂਰ ਵੀਰ ਹਨ ਸ਼ਸਤਰਧਾਰੀ ਉਹਨਾਂ ਨੇ ਜਾਣ ਲਿਆ ਵੀ ਸ਼ਸਤਰਧਾਰੀ ਕੋਈ ਸੂਰਮਈ ਆ ਖੜੋਤਾ ਨਿਸ਼ਾ ਚੰਦ ਜਾਣੇ ਉਹ ਰਾਤਰੀ ਹੈ ਉਹਨਾਂ ਤਾਂ ਉਹ ਜਾਣੇ ਵੀ ਪੂਰਨਮਾਸੀ ਦਾ ਚੰਦਰਮਈ ਆ ਗਿਆ ਹੈ ਭਾਨ ਮਾਨੇ ਜਿਹੜਾ ਦਿਨ ਹੈ ਉਹਨੇ ਉਹ ਮੰਨਿਆ ਵੀ ਇਹ ਤਾਂ ਸੂਰਜ ਹੀ ਆ ਗਨ ਰੁਦਰ ਰੇਖਿਓ ਇੰਨੇ ਗਣ ਹਨ ਉਹਨਾਂ ਨੇ ਇਸ ਤਰ੍ਹਾਂ ਕਹਿੰਦੇ ਰੇਖਿਓ ਕੀ ਜਾਣਿਆ ਹੈ ਇਹ ਤਾਂ ਰੁਦਰ ਜੀ ਆ ਗਏ ਸ਼ਿਵਜੀ ਜੀ ਆ ਗਏ ਹਨ ਸੁਰੰਗ ਇੰਦਰ ਦੇਖਿਓ 30 ਕਰੋੜ ਦਿਆਂ ਨੇ ਉਹੀ ਦੇਖਿਆ ਵੀ ਇਹ ਤਾਂ ਸਾਡਾ ਰਾਜਾ ਇੰਦਰ ਹੀ ਆ ਗਿਆ ਹੈ ਸ੍ਰੁਤੰ ਬ੍ਰਹਮ ਜਾਣਿਓ ਜਿਹੜੇ 4 ਵੇਦ ਹੈ ਉਹਨਾਂ ਨੇ ਜਾਣਿਆ ਵੀ ਇਹ ਤਾਂ ਬ੍ਰਹਮਾ ਆ ਗਿਆ ਜਾਂ ਵੇਦਾਂ ਨੇ ਜਾਣਿਆ ਵੀ ਇਹ ਤਾਂ ਬ੍ਰਹਮ ਹੀ ਆ ਗਿਆ ਹੈ ਦਿਜੰਗ ਵਿਆਸ ਮਾਨਿਓ ਜਿੰਨੇ ਦੁਨੀਆਂ ਭਰ ਦੇ ਬ੍ਰਹਮਣ ਹਨ ਉਹਨਾਂ ਨੇ ਜਾਣਿਆ ਵੀ ਇਹ ਤਾਂ ਵਿਆਸ ਭਗਵਾਨ ਜੀ ਆ ਗਏ ਹਨ ਹਰੀ ਬਿਸਨ ਲੇਖੇ ਜਿਹੜੇ ਹਰੀ ਕੀ ਸ਼ਿਵ ਜੀ ਆ ਉਹਨਾਂ ਨੇ ਉਹ ਲੇਖੇ ਕਿ ਜਾਣਿਆ ਵੀ ਇਹ ਵਿਸ਼ਨੂੰ ਜੀ ਆ ਗਏ ਵਿਸ਼ਨੂੰ ਜੀ ਨੇ ਉਹ ਜਾਣਿਆ ਵੀ ਇਹ ਮੇਰੇ ਜਿਹੜੇ ਆ ਸ਼ਿਵ ਜੀ ਆ ਗਏ ਹਨ ਹਰੀ ਦਾ ਅਰਥ ਲਕਸ਼ਮੀ ਵੀ ਹੁੰਦਾ ਹੈ ਲਕਸ਼ਮੀ ਨੇ ਇਉਂ ਜਾਣਿਆ ਹੈ ਇਹ ਤਾਂ ਵਿਸ਼ਨੂੰ ਹੀ ਆ ਗਏ ਹਨ ਸਿਆ ਰਾਮ ਦੇਖੇ ਪਰ ਜਿਹੜੀ ਜਨਕ ਰਾਜੇ ਦੀ ਲੜਕੀ ਸੀਤਾ ਹੈ ਉਸਨੇ ਰਾਮ ਚੰਦਰ ਜੀ ਨੂੰ ਆਪਣੇ ਪਤੀ ਰੂਪ ਦੇ ਵਿੱਚ ਤੱਕਿਆ ਹੈ ਵੀ ਇਹ ਮੇਰੇ ਮਾਲਕ ਆ ਗਏ ਜਿਸ ਨਾਲ ਮੈਂ ਸ਼ਾਦੀ ਕਰਾਣੀ ਸੀਆ ਭੇਖ ਰਾਮ ਇਹ ਦਰਿਓ ਸੀਤਾ ਕਹਿੰਦੇ ਰਾਮ ਜੀ ਨੂੰ ਤੱਕ ਕੇ ਵਿਧੀ ਬਾਣ ਕਾਮ ਆਹ ਕਾਮ ਦੇ ਤੀਰਾਂ ਨਾਲ ਬਿੰਨੀ ਗਈ ਹੈ ਕਿਰੀ ਝੂਮ ਭੂਮ ਆਹ ਘੂਟਣੀ ਘੇਰਨੀ ਚੱਕਰ ਜਾ ਖਾ ਕੇ ਧਰਤੀ ਇੱਕ ਵਾਰੀ ਡਿੱਗ ਪਈ ਹੈ ਮਦੀ ਜਾਨ ਘੂਮ ਜਿਹੜੇ ਕੋਈ ਸ਼ਰਾਬੀ ਜਿਹੜਾ ਉਹ ਕਹਿੰਦੇ ਘਵੇਰਨੀ ਜੇ ਚੱਕਰ ਖਾ ਕੇ ਡਿੱਗਦਾ ਹੁੰਦਾ ਧਰਤੀ ਦੇ ਨਸ਼ੇ ਗੁਰੂ ਦਾ ਉਹ ਡਿੱਗੀ ਇੱਕ ਵਾਰੀ ਉੱਠੀ ਚੇਤ ਐਸੇ ਫਿਰ ਚੇਤ ਕੀ ਹੈ ਸੁਚੇਤ ਹੋ ਕੇ ਹੁਸ਼ਿਆਰ ਹੋ ਕੇ ਇਸ ਤਰ੍ਹਾਂ ਖੜੋਤੀ ਹੈ ਮਹਾਵੀਰ ਜੈਸੇ ਮੈਂ ਮੈਦਾਨੇ ਜੰਗ ਦੇ ਵਿੱਚ ਮਹਾਨ ਕੋਈ ਸੂਰ ਵੀ ਉੱਠ ਖੜਦਾ ਹੁੰਦਾ ਹੈ ਰਹੀ ਨੈਨ ਜੋਰੀ ਹਾਂ ਰਾਮ ਜੀ ਨੂੰ ਤੱਕ ਕੇ
है नेत्र जोड़ के तक रही है। ससंग जाओ चकोरी, चंद्रमा नु कहने चकोरी तक दी हिंदी है। रहे मोह दोनों, एक दूसरे नु देख के कहने लड्डू हो रहे हान। डरे ना है कोनो, हाँ कोई भी कहने कोने किसे पासे टर नहीं रहे हान। रहे ठांड ऐसे, हाँ अमो समड़ी होके ऐसे कहने खड़ रहे हान। रणंग बीर जैसे, जिदे में बदाने जंग दे विच कहने अमनो समड़ी सूर वीर पठे कोट दूतं, हैदर जनक राजे ने करोना जड़े कुने दूर की हलकारे भेजे सन भी राजियां नु दियो कठे करके। चले पौन पूतं, ओ जड़े हलकारे जिवे पौन दे पुत्र है वो हनुमान के हनुमान वांग चले हन, जिवे पौन दा पुत्र अजकल हवाई जहाज है वही आज चले हान। कवन डान डारे, हाँ इस तरह फिर बई इधर चनक राजे ने जो राजे कठे हो गए हान, जरा शिव जी का तनक पिया सी ना अंदर बाहर लिया सुटिया बाहर लिया रखिया है। नरेशो दिखा रे, इन्ने कहने राजे कठे हुए सी सारिया नु दिखाया वो तनक। लयो राम पानं, ते शर्त रखी है भी जरा ये तनक नु चुख के ये दो टुटे या सत टुटे कर देगा ਉਹਨੂੰ ਆ ਲੜਕੀ ਵਿਆਹ ਦਿੱਤੀ ਜਾਏਗੀ। ਇਹ ਸ਼ਰਤ ਹੈ ਇਸ ਤਰ੍ਹਾਂ ਜਿੰਨੇ ਰਾਜੇ ਉਹ ਤਨਖ ਇੰਨਾ ਭਾਰਾ ਹੈ ਕਹਿੰਦੇ ਚੁੱਕੇ ਨੀ ਕਿਸੇ ਤੋਂ ਗਿਆ ਹੈ। ਇਸ ਤਰ੍ਹਾਂ ਦਾ ਵੀ ਪ੍ਰਸੰਗ ਹੈ ਵੀ ਲੰਕਾ ਦਾ ਜਾਜਾ ਰਾਵਣ ਇਹ ਵੀ ਰਾਜਾ ਵੀ ਸੀਤਾ ਨੂੰ ਵਿਆਹੁਣ ਵਿੱਚ ਸ਼ਾਮਿਲ ਹੋਇਆ ਸੀ ਤੇ ਚਾਹੁੰਦਾ ਸੀ ਵੀ ਸੀਤਾ ਨੂੰ ਮੈਂ ਵਿਆਹਾਂ। ਫਿਰ ਉਹ ਤਨਖ ਵੱਲੇ ਦੇਖ ਕੇ ਵੀ ਇਹ ਸ਼ਿਵ ਜੀ ਦਾ ਹੈ ਤੇ ਰਾਜਾ ਕੋਈ ਚੁੱਕ ਨਹੀਂ ਸਕਦਾ ਸੀ। ਫਿਰ ਕਹਿੰਦੇ ਸ਼ਿਵ ਜੀ ਕੋਲ ਗਿਆ ਹੈ ਕਲਾਸਪੁਰੀ ਤੇ ਕਹਿਣ ਲੱਗਾ ਮਹਾਰਾਜ ਵੀ ਉਹ ਜਿਹੜਾ ਤੁਹਾਡਾ ਉਹ ਜਨਕਪੁਰੀ ਰਾਜ ਦੀ ਰਾਜਧਾਨੀ ਰੱਖਿਆ ਹੋਇਆ ਉਹ ਬੜਾ ਭਾਰਾ ਹੈ ਤੇ ਮਹਾਰਾਜ ਸ਼ਿਵ ਭਗਵਾਨ ਬਚਨ ਕਰ ਦਿਓ ਵੀ ਇੱਕ ਵਾਰੀ ਮੈਂ ਉਹਨੂੰ ਚੁੱਕ ਲਵਾਂ। ਭੋਲੇ ਨਾਥ ਨੇ ਕਹਿੰਦੇ ਕਹਿਤਾ ਵੀ ਹਾਂ ਇੱਕ ਵਾਰੀ ਤੂੰ ਚੁੱਕ ਲਵੇਂਗਾ। ਇਹਦੇ ਜਿਹੜਾ ਰਾਵਣ ਹੈ ਇਹਨੂੰ ਮਨ ਦੇ ਵਿੱਚ ਇਉਂ ਖਿਆਲ ਜਾਇਆ ਵੀ ਹੋਰ ਰਾਜਾ ਤੋਂ ਤਾਂ ਚੁੱਕਿਆ ਨਹੀਂ ਗਿਆ ਇਹ ਵੀ ਕੱਲ੍ਹ ਨੂੰ ਸਵੇਰੇ ਫਿਰ ਇਸ ਤਰ੍ਹਾਂ ਜਿਹੜੇ ਆਏ ਆ ਉਹਨਾਂ ਨੇ ਚੁੱਕਣਾ ਹੈ ਤੇ ਆਪਾਂ ਰਾਤ ਨੂੰ ਭੇਜਿਆ ਬਦਲ ਕਰਕੇ ਅਜਮੈਸ਼ ਕਿਉਂ ਨਾ ਕਰੀਏ ਵੀ ਚੁੱਪ ਲਾਂਗੇ ਕਿ ਨਹੀਂ ਚੁੱਕੇ ਜਾਊਗਾ। ਭੇਜਿਆ ਬਦਲ ਕੇ ਰਾਤ ਨੂੰ ਕਹਿੰਦੇ ਗਿਆ ਹੁਣ ਸ਼ਿਵਜੀ ਦਾ ਬਚਨ ਸੀ ਇੱਕ ਵਾਰੀ ਚੁੱਕ ਲਏਗਾ ਵਹੀ ਮੌਜ ਨੇ ਚੁੱਕ ਲਿਆ ਕਹਿੰਦਾ ਇਹ ਕੀ ਹੈ ਵੀ ਚੁੱਕ ਦੂੰ ਮੈਂ। ਜਦੋਂ ਅਗਲੇ ਦਿਨ ਆਇਆ ਤੇ ਫਿਰ ਉਹ ਚੁੱਕਿਆ ਹੀ ਨਾ ਗਿਆ। ਉਹ ਪੁਰਾਣਾ ਵਿੱਚ ਰਮਾਇਣ ਵਿੱਚ ਇਹੋ ਜਿਹਾ ਪ੍ਰਸੰਗ ਹੈ ਵੀ ਉਹ ਸ਼ਿਵਜੀ ਦਾ ਤਨਕ ਇੰਨਾ ਭਾਰਾ ਸੀ ਜਦੋਂ ਕਿਤੇ ਹੇਠਾਂ ਹੁਠਾਂ ਝਾੜੂ ਜਾਂ ਸਫਾਈ ਕਰਨੀ ਪੈਂਦੀ ਸੀ ਨਾ ਮਕਾਨ ਦੀ ਕਹਿੰਦੇ 5000 ਬੰਦਾ ਲੱਗਦਾ ਸੀ ਉਹਨੂੰ ਚੁੱਕ ਕੇ ਬਾਹਰ ਲਿਆਉਂਦਾ ਸੀ ਇੰਨਾ ਭਾਰਾ ਸੀ। ਇਧਰ ਕਹਿੰਦੇ ਜਿਹੜੀ ਸੀਤਾ ਹੈ ਰੋਜ਼ ਝਾੜੂ ਮਾਰਦੀ ਇਹ ਕਹਿੰਦੇ ਐ ਚੀਚੀ ਨਾਲ ਹੀ ਚੁੱਕ ਦਿੰਦੀ ਸੀ ਉਹਨੂੰ ਤਾਂ ਨੂੰ ਤਾਂ ਚੱਕ ਕੇ ਤੇ ਫੇਰ ਜਨਕ ਰਾਜ ਨੇ ਦੇਖਿਆ ਵੀ ਜਿਹੜਾ ਇਹ ਤਨਕ ਨੂੰ ਚੁੱਕੂਗਾ ਤੋੜ ਦੋ ਉਹਨੂੰ ਜਾਣੂ ਵੀ ਉਹ ਜਿਹੜਾ ਇਹਦੇ ਨਾਲ ਬਲੀ ਹੋਊਗਾ। ਇਸ ਤਰ੍ਹਾਂ ਦੇ ਪ੍ਰਸੰਗ ਪੁਰਾਣਾ ਵਿੱਚ ਹੈ ਜੋ ਚੁੱਕਿਆ ਨਹੀਂ ਗਿਆ ਸੀ ਅਗਲੇ ਦਿਨ ਤੇ ਰਾਮ ਜੀ ਨੇ ਉਹ ਤੋੜਤਾ ਸੀ ਤਨਕ ਫਿਰ ਇਸ ਕਰਕੇ ਉੱਥੋਂ ਇਹਦਾ ਬੈਰ ਬੰਨ ਵੱਜ ਗਿਆ ਸੀ ਮੈਂ ਵਿਆਹਣੀ ਸੀ ਸੀਤਾ ਇਹ ਦਸਰ ਦਾ ਪੁੱਤਰ ਵਿਆਹ ਕੇ ਲੈ ਗਿਆ ਮੇਰਾ ਦੁਸ਼ਮਣ ਹੈ। ਇਸ ਤਰ੍ਹਾਂ ਦੇ ਪ੍ਰਸੰਗ ਪੁਰਾਣਾ ਵਿੱਚ ਹੈ ਵਾਲਮੀਕੀ ਰਮਾਇਣ ਵਿੱਚ ਤੁਲਸੀ ਰਮਾਇਣ ਵਿੱਚ ਵੀ
ਉਹ ਗੁਰੂ ਮਹਾਰਾਜ ਨੇ ਇੱਥੇ ਨਹੀਂ ਲਿਖੀ ਹੈ, ਬਿਲਕੁਲ ਸੂਤਰ ਰੂਪ ਥੋੜੇ ਰੂਪ ਦੇ ਵਿੱਚ ਹੀ ਉਹ ਕਹਿ ਰਹੇ ਹਨ ਵੀ ਉਹ ਜਦੋਂ ਰਾਜੇ ਸਾਰੇ ਇਕੱਠਿਆਂ ਹੋ ਗਏ, ਸਾਰਿਆਂ ਨੂੰ ਕਿਹਾ ਗਿਆ ਵੀ ਤਨਕ ਚੁੱਕੋ, ਉਹਨੂੰ ਸੀਤਾ ਵਿਆਹੇਗੀ, ਉਹ ਕਿਸੇ ਤੋਂ ਚੁੱਕਿਆ ਨਾ ਗਿਆ। ਲਇਓ ਰਾਮ ਪਾਨੰ, ਅਖੀਰੀ ਰਾਮ ਚੰਦਰ ਜੀ ਨੇ ਉਹ ਤਨਕ ਹੱਥਾਂ ਵਿੱਚ ਲੈ ਲਿਆ। ਭਰਿਓ ਵੀਰ ਮਾਨੰ, ਆ ਜਿਹੜਾ ਕਹਿੰਦੇ ਸੂਰਵੀਰ ਬੜੇ ਮਾਣ ਹੰਕਾਰ ਨਾਲ ਭਰਿਆ ਹੋਇਆ ਰਾਮ ਹੈ। ਹੱਸਿਓ ਐਚ ਲੀਨੋ, ਕਹਿੰਦੇ ਹੱਸਦਿਆਂ ਹੱਸਦਿਆਂ ਉਹ ਤਨਕ ਨੂੰ ਕਹਿੰਦੇ ਖਿੱਚ ਲਿਆ, ਚੁੱਕ ਲਿਆ ਹੈ। ਉਹ ਟੂਕ ਕੀਨੋ, ਮਾਂ ਇਸ ਤਰ੍ਹਾਂ ਖਿੱਚ ਕੇ ਉਹਦੇ ਦੋ ਟੋਟੇ ਕਰ ਦਿੱਤੇ, ਕਿਸੇ ਲਿਖਿਆ ਵੀ ਸੱਤ ਟੋਟੇ ਵੀ ਕਰ ਦਿੱਤੇ ਸੀ। ਸਭਾ ਦੇਵ ਹਰਖੇ, ਜਦੋਂ ਇਸ ਤਰ੍ਹਾਂ ਕਹਿੰਦੇ ਤਨਕ ਤੋੜ ਕੇ ਟੋ ਟੋਟੇ ਜਾਂ ਸੱਤ ਟੋਟੇ ਕਰ ਦਿੱਤਾ, ਜਿੰਨੇ ਦੇਵਤੇ ਸਾਰੇ ਖੁਸ਼ ਹੋ ਗਏ। ਘਨੰ ਪੁਸ਼ਪ ਵਰਖੇ, ਬਹੁਤੇ ਉਹਨਾਂ ਨੇ ਫੁੱਲਾਂ ਦੀ ਬਾਰਿਸ਼ ਕੀਤੀ ਹੈ ਰਾਮ ਜੀ ਉੱਪਰ। ਲਜਾਨੇ ਨਰੇਸ਼ੰ, ਜਿੰਨੇ ਦੁਨੀਆਂ ਭਰ ਦੇ ਰਾਜੇ ਉੱਥੇ ਇਕੱਠੇ ਹੋ ਕੇ ਆਏ ਸੀ, ਉਹ ਬੜੇ ਸ਼ਰਮੰਦਤ ਹੋਏ। ਚੱਲੇ ਆਪ ਦੇਸੰ, ਆਪੋ ਆਪਣੇ ਦੇਸ਼ਾਂ ਨੂੰ, ਆਪੋ ਆਪਣੀਆਂ ਰਾਜਧਾਨੀਆਂ ਨੂੰ ਉਹ ਚਲੇ ਗਏ। ਤਬੈ ਰਾਜ ਕੰਨਿਆ, ਇੱਧਰ ਜਿਹੜੀ ਰਾਜੇ ਦੀ ਲੜਕੀ ਸੀਤਾ ਹੈ, ਤਿਹੂੰ ਲੋਕ ਧੰਨਿਆ, ਜੋ ਤਿੰਨਾਂ ਲੋਕਾਂ ਦੇ ਵਿੱਚ ਹੀ ਧੰਨਤਾ ਯੋਗ ਹੈ। ਧਰੇ ਫੂਲ ਮਾਲਾ, ਉਹਨੇ ਫੁੱਲਾਂ ਜੀ ਮਾਲਾ ਲੈ ਕੇ ਰਾਮ ਜੀ ਦੇ ਗਲੇ ਵੀ ਧਰੇ ਪੀਏ ਪਾ ਦਿੱਤੀ। ਪਰਿਓ ਰਾਮ ਬਾਲਾ, ਇਸ ਤਰ੍ਹਾਂ ਬਾਲਾ ਕੀ ਜਿਹੜੀ ਸੀਤਾ ਇਸਤਰੀ ਹੈ, ਬਲਕਿ ਉਸਨੇ ਰਾਮ ਜੀ ਨੂੰ ਭਰ ਲਿਆ ਹੈ। ਭੁਜੰਗ ਭਰਿਆਤ ਛੰਦ, ਕਿਦੋ ਦੇਵ ਕੰਨਿਆ ਕਿਦੋ ਵਾਸ ਵੀ ਹੈ। ਹਾਂ ਉਹ ਸੀਤਾ ਦੀ ਮਹਿਮਾ ਉਸਤੀ ਕਰ ਰਹੇ ਵੀ ਅਸਬਾ ਉਹ ਦੇਵਤਿਆਂ ਦੀ ਲੜਕੀ ਹੈ ਸੀਤਾ, ਅਥਵਾ ਜਿਹੜੀ ਕੋਈ ਬਾਸ ਵੀ ਇੰਦਰ ਦੇ ਘਰ ਵਾਲੀ ਸੱਚੀ ਹੀ ਹੈ। ਕਿਦੋ ਜੱਛਨੇ ਕਿੰਨਰਨੀ ਨਾਗਨੀ ਹੈ, ਹਾਂ ਜਾਂ ਜੱਛਾਂ ਦੀ ਕੋਈ ਲੜਕੀ ਜੱਛਨੀ ਹੈ, ਜਾਂ ਕਿੰਨਰਾਂ ਦੀ ਕੋਈ ਕਿੰਨਰਨੀ ਲੜਕੀ ਹੈ, ਜਾਂ ਨਾਗਾਂ ਦੀ ਨਾਗਨੀ ਹੈ। ਕਿਦੋ ਗੰਧਰਵੀ ਦੇਵ ਜਾਂ ਦੇਵਤਾ ਸੀ, ਹਾਂ ਅਥਵਾ ਕਹਿੰਦੇ ਗੰਧਰਵਾਂ ਦੀ ਗੰਧਰਵੀ ਲੜਕੀ ਹੈ, ਜਾਂ ਦੇਵਤਾਂ ਦੀ ਦੇਤਣੀ ਹੈ, ਜਾਂ ਦੇਵਤਾ ਦੁਰਗਈ ਹੈ, ਜਾਂ ਦੇਵਤਾ ਸੁਰਤੀ ਦੇਵੀ ਹੈ। ਕਿਦੋ ਸੂਰਜਾ ਸੁਧ ਸੋਧੀ ਸੁਦਾ ਸੀ, ਹਾਂ ਸਵਾ ਕਹਿੰਦੇ ਸੂਰਜ ਦੀ ਜਾਂ ਪੁੱਤਰੀ ਹੈ, ਸੂਰਜੀ ਹੈ ਉਹ ਜਬ ਨਹੀਂ ਹੈ, ਸੂਰਜੀ ਪੁੱਤਰੀ ਜਾਂ ਸੁਧ ਸੋਧੀ, ਕਹਿੰਦੇ ਪਵਿੱਤਰ ਸੋਧੀ ਹੋਈ ਹੈ, ਪਵਿੱਤਰਤਾ ਹੀ ਸੋਧੀ ਹੋਈ ਹੈ, ਸ਼ੁੱਧ ਕੀਤੀ ਹੋਈ ਹੈ, ਜਾਂ ਸੁਧਾ ਕੀ ਅੰਮ੍ਰਿਤ ਜੈਸੀ ਅੰਮ੍ਰਿਤ ਹੀ ਹੈ। ਕਿਦੋ ਜੱਛ ਵਿਦਿਆ ਧਰੀ ਗੰਧਰਵੀ ਹੈ, ਅਸਵਾ ਕਹਿੰਦੇ ਜੱਛ ਜਾਂ ਵਿਦਿਆ ਧਰੀ ਹੈ, ਵਿਦਿਆ ਧਰ ਇੱਕ ਦੇਵਤਿਆਂ ਦਾ ਨਾਂ ਹੈ, ਜਿਵੇਂ ਦੂਜੇ ਕੋਈ ਪਿਤਰ ਦੇਵਤੇ ਹੈ, ਕੋਈ ਵਿਦਿਆ ਦੇਵਤੇ ਹੈ, ਕੋਈ ਗਾਇਨ ਗੰਧਰਵ ਦੇਵਤੇ ਹੈ, ਕੋਈ ਜੱਛ ਦੇਵਤੇ ਹੈ, ਕੋਈ ਕੁੰਨਰ ਦੇਵਤੇ ਹੈ। ਇਸ ਤਰ੍ਹਾਂ ਕਹਿੰਦੇ ਜਾਂ ਜੱਛ ਹੈ, ਜਾਂ ਕਹਿੰਦੇ ਵਿਦਿਆ ਧਰੀ ਹੀ ਜਾਂ ਗੰਧਰਵੀ ਹੀ ਹੈ। ਕਿਦੋ ਰਾਗਨੀ ਭਾਗ ਪੂਰੇ ਰਚੀ ਹੈ, ਜਾਂ ਪੂਰੇ ਭਾਗਾਂ ਨਾਲ ਭਰੀ ਹੋਈ ਰਾਗਨੀ ਹੀ ਬਣਾਈ ਹੋਈ ਹੈ ਸੀਤਾ ਰੂਪ ਵਿੱਚ। ਕਿਦੋ ਸਵਰਨ ਕੀ ਚਿੱਤਰ ਕੀ ਪੁੱਤਰਤਾ ਹੈ, ਆਸਵਾ ਕਹਿੰਦੇ ਜਿਹੜੀ ਸਵਰਨ ਸੋਨੇ ਦੀ ਚਿੱਤਰ ਕੀ ਹੈ, ਜਿਹੜੀ ਮੂਰਤੀ ਤਸਵੀਰ ਹੈ, ਉਹਦੀ ਹੀ ਪੁੱਤਰ ਕਹੀਏ ਕੀ ਹੈ, ਪੂਤਲੀ ਹੈ। ਕਿਦੋ ਕਾਮ ਕੀ ਕਾਮਨੀ ਕੀ ਪ੍ਰਭਾ ਹੈ, ਜਾਂ ਜਿਹੜਾ ਕਾਮ ਦੇਵ ਹੈ ਉਹਦੀ ਜਿਹੜੀ ਕਾਮਨੀ ਰਤੀ ਹੈ, ਉਸੇ ਦੀ ਪ੍ਰਭਾ ਕੀ ਹੈ, ਸੋਭਾ ਹੀ ਹੈ। ਕਿਦੋ ਚਿੱਤਰ ਕੀ ਪੁੱਤਰ ਕਾ ਸੀ ਬਣੀ ਹੈ, ਸਵਾ ਕਹਿੰਦੇ ਚਿੱਤਰ ਜਿਵੇਂ ਤਸਵੀਰ ਦੀ
ਪੂਤਲੀ ਹੁੰਦੀ ਹੈ ਉਹਦੇ ਵਰਗੀ ਬਣੀ ਹੋਈ ਹੈ, ਫੋਟੋ ਦੇ ਵਾਂਗ ਬਣੀ ਹੋਈ ਹੈ। ਕਿਦੋ ਸੰਖਨੀ ਚਤਰਨੀ ਪਦਮਨੀ ਹੈ ਨਾ, ਜਿਵੇਂ ਐਤਰੀਮਤਾਂ ਦੀਆਂ ਜਾਤੀਆਂ ਕਿਸਮਾਂ ਹੁੰਦੀਆਂ, ਸੰਖਨੀ ਜਾਤੀ ਦੀ ਹੈ ਜਾਂ ਚਿਤਰਨੀ ਜਾਤੀ ਦੀ ਤਰੀਮਤ ਪਦਮਨੀ ਦੀ ਕਿਸਮ ਦੀ ਹੈ। ਕਿਦੋ ਰਾਗ ਪੂਰੇ ਭਰੀ ਰਾਗ ਮਾਲਾ ਅਸਵਾ ਕਹਿੰਦੇ ਅਸਵਾ, ਕਿਦੋ ਅਸਵਾ ਕਿਦੋ ਦਾ ਅਰਥ ਜਾਂ ਦੋ ਹੈ, ਜਾਂ ਕਰ ਲੋ ਜਾਂ ਅਸਵਾ ਕਰ ਲੋ, ਇੱਕੋ ਪ੍ਰਭਾਚੀ ਅਰਥ ਹੈ। ਅਸਵਾ ਕਹਿੰਦੇ ਰਾਗ ਪੂਰੇ ਭਰੀ ਰਾਗ ਮਾਲਾ, ਕਹਿੰਦੇ ਪੂਰੇ ਰਾਗਾਂ ਨਾਲ ਭਰੀ ਹੋਏ ਰਾਗਾਂ ਦੀ ਲੜੀ ਰਾਗਾਂ ਦੀ ਪੰਕਤੀ ਹੀ ਹੈ। ਭਰੀ ਰਾਮ ਤੈਸੀ ਸੀਆ ਅੱਜ ਬਾਲਾ, ਅੱਜ ਕਹਿੰਦੇ ਜਿਹੜੀ ਸੀਤਾ ਬਾਲਾ ਕੀ ਇਸਤਰੀ ਉਸਨੂੰ ਰਾਮ ਜੀ ਨੇ ਭਰਿਆ ਵਿਆਹਿਆ ਹੈ। ਛਕੇ ਪ੍ਰੇਮ ਦੋਨੋ ਲੱਗੇ ਨੈਣ ਐਸੇ, ਦੋਵੇਂ ਪ੍ਰੇਮ ਵਿੱਚ ਮਸਤ ਹੈ, ਦੋਹਾਂ ਦੇ ਇੱਕ ਦੂਸਰੇ ਦੇ ਨੇਤਰ ਲੱਗ ਰਹੇ ਹਨ, ਜੁੜ ਰਹੇ ਹਨ। ਮਨੋ ਫਾਦ ਫਾਂਦ ਮ੍ਰਿਗੀ ਰਾਜ ਜੈਸੇ, ਜਿਸ ਤਰ੍ਹਾਂ ਫਾਂਦ ਕੀ ਫਾਹੀ ਵਿੱਚ ਫਸਾਉਣ ਵਾਲਾ ਹੀਰੇ ਹਰਨ ਨੂੰ ਫਾਂਦਾ ਕੀ ਫਸਾ ਲੈਂਦਾ ਹੈ, ਇਸ ਤਰ੍ਹਾਂ ਮਨੋ ਫਾਂਦ ਫਾਂਦ ਮ੍ਰਿਗੀ ਰਾਜ ਮੈਸੇ, ਜਿਸ ਤਰ੍ਹਾਂ ਕੋਈ ਕਹਿੰਦੇ ਉਹ ਮਨੋ ਫਾਲ ਫਾਂਦਾ ਛਾਣਾ ਮਾਰ ਕੇ ਕਹਿੰਦੇ ਕੋਈ ਫਾਂਦਾ ਕੋਈ ਘੁੱਟਦਾ ਹੁੰਦਾ ਹੈ ਹੀਰੇ ਹਰਨ ਵਾਲੂ, ਇਸ ਤਰ੍ਹਾਂ ਛਾਲਾ ਮਾਰੇ ਕੁਦਰੇ ਖੁਸ਼ੀ ਵਿੱਚ। ਵਿਦੰ ਬਾਕ ਬੈਨੀ ਬੈਣੀ ਕਟੰ ਦੇਸ਼ ਸ਼ੀਣੰ, ਸੀਤਾ ਦਾ ਰਾਮ ਜੀ ਦਾ ਕਹਿੰਦੇ ਜਿਹੜਾ ਮੁੱਖ ਹੈ ਚੰਦਰਮਾ ਵਰਗਾ ਹੈ, ਤੇ ਬਚਨ ਜਿਹੜੇ ਉਹ ਬਾਕ ਸੁੰਦਰ ਹੈ ਸ੍ਰਿਸ਼ਟੀ ਵਰਗੇ ਕੁਲ ਦੇ ਤੁਲ ਹਨ, ਜਿਹੜਾ ਕਟ ਅਸਥਾਨ ਹੈ ਬੜਾ ਕ੍ਰਿਸ਼ ਹੈ ਪਤਲਾ ਹੈ। ਰੰਗੇ ਰੰਗ ਰਾਮੰ ਸੁਨੈਣੰ ਪ੍ਰਵੀਨੰ, ਹਾਂ ਇਸ ਤਰ੍ਹਾਂ ਕਹਿੰਦੇ ਸੋਹਣੇ ਨੇਤਰਾਂ ਵਾਲੇ ਜਿਹੜੇ ਰਾਮ ਜੀ ਹੈ ਉਹ ਪ੍ਰੇਮ ਰੰਗ ਵਿੱਚ ਰੰਗੇ ਹੋਏ ਪਏ। ਜਿਨੀ ਰਾਮ ਸੀਤਾ ਸੁਨੀ ਸ੍ਰੋਣ ਰਾਮ, ਜਿਹੜਾ ਪਰਸ ਰਾਮ ਹੈ ਜਿਸ ਵੇਲੇ ਉਹਨੇ ਗੱਲ ਸੁਣੀ ਵੀ ਰਾਮ ਜੀ ਨੇ ਸੀਤਾ ਨੂੰ ਜਿੱਤ ਲਿਆ, ਧਨਕ ਨੂੰ ਜੋ ਸ਼ਿਵ ਜੀ ਦਾ ਉੱਥੇ ਰੱਖਿਆ ਉਹ ਤੋੜਤਾ ਹੈ, ਸੱਤ ਟੋਟੇ ਜਾਂ ਤੋ ਟੋਟੇ ਕਰ ਦਿੱਤੇ। ਕਹੇ ਸ਼ਸਤਰ ਅਸਤਰੰ ਰਿਸਿਓ ਤੌਨ ਜਾਮ, ਕਹਿੰਦੇ ਉਸੇ ਪੈਰ ਉਸੇ ਸਮੇਂ ਇੰਨਾ ਗੁੱਸੇ ਹੋਇਆ ਪਰਸ ਰਾਮ, ਇਹਨੇ ਸ਼ਸਤਰ ਫੜ ਲਏ ਹੱਥਾਂ ਵਿੱਚ। ਕਹਾ ਜਾਤ ਭਾਖਿਓ ਰਹੋ ਰਾਮ ਠਾਡੇ, ਉਸ ਵੇਲੇ ਪਰਸ ਰਾਮ ਨੇ ਜਾ ਕੇ ਕਿਹਾ ਕਹਿੰਦੇ ਕਹਾ ਜਾਤ ਕਿਤੇ ਜਾਣੇ ਹੋਏ ਖੜਾ ਰਹੇ, ਇਸ ਤਰ੍ਹਾਂ ਕਿਹਾ ਲਖੋ ਅੱਜ ਐਸੇ ਭਏ ਵੀਰ ਗਾਡੇ, ਵੇਖਦਾ ਅੱਜ ਕਿਸ ਤਰ੍ਹਾਂ ਦੇ ਤਕੜੇ ਤੁਸੀਂ ਸੂਰਵੀਰ ਬਣ ਕੇ ਮੇਰੇ ਦੇਖਦਿਆਂ ਹੋਇਆ। ਭਾਖਾ ਪਿੰਗਲ ਦੀ ਸੁੰਦਰੀ ਛੰਦ ਭੱਟ ਹੁੰਕੇ ਧੁੰਕੇ ਬਗਾਰੇ, ਜਿਵੇਂ ਪਿੰਗਲ ਦੀ ਭਾਸ਼ਾ ਹੁੰਦੀ ਹੈ ਉਹ ਕਾਵ ਦੇ ਨਿਯਮਾਂ ਵਿੱਚ ਹੀ ਲੱਭ ਪਿੰਗਲ ਦੀ ਭਾਸ਼ਾ ਅਨੁਸਾਰ ਸੁੰਦਰੀ ਛੰਦ ਵਿੱਚ ਬਾਣੀ ਹੈ। ਪੱਟ ਹੁੰਕੇ ਝੁੰਕੇ ਬੰਕਾਰੇ, ਜਿਹੜੇ ਸੂਰਵੀਰ ਹੈ ਉਹ ਕਹਿੰਦੇ ਹੁੰਕੇ ਹੁੰਗਰੇ ਮਾਰਦੇ ਹੈ ਤੇ ਬੰਕਾਰੇ ਲਲਕਾਰੇ ਮਾਰਦੇ ਹੈ, ਟੁੱਕੇ ਕੀ ਤਾਂ ਨੂੰ ਉੱਛਲਦੇ ਹਨ। ਰਣ ਬੱਜੇ ਗੱਜੇ ਨਗਾਰੇ, ਹਾਂ ਜੰਗ ਦੇ ਵਿੱਚ ਜਿਹੜੇ ਨਗਾਰੇ ਵੱਜਦੇ ਹਨ ਸੂਰਵੀਰ ਗੱਜਦੇ ਹਨ। ਰਣ ਹੁਲ ਕਲੋਲੰ ਹੁਲਾਲੰ, ਹਾਂ ਜੰਗ ਦੇ ਵਿੱਚ ਹੁਲਾਲੋ ਕੀ ਹੁਲਾਸ ਨਾਲ ਇਸ ਤਰ੍ਹਾਂ ਫੁੱਲ ਕੀ ਉੱਛਲਦੇ ਹਨ ਤਾਂ ਨੂੰ, ਤੇ ਇਸ ਤਰ੍ਹਾਂ ਉੱਛਲਦੇ ਹੋਏ ਉਲਾਸ ਨਾਲ ਕਲੋਲੋ ਕਲੋਲਾ ਕਰਦੇ ਹਨ। ਢਲ ਹੱਲੰ ਢੱਲੰ ਉਛਾਲੰ, ਹਾਂ ਜਿਹੜੀਆਂ ਢਾਲਾਂ ਹਿਲਦੀਆਂ ਹਨ ਤੇ ਇਸੇ ਤਰ੍ਹਾਂ ਢਾਲਾਂ ਤਾਂ ਨੂੰ ਕਹਿੰਦੇ ਹਿਲ ਕੇ ਉੱਛਲਦੀਆਂ ਤਾਂ ਨੂੰ ਹੁੰਦੀਆਂ ਹਨ, ਜਾਂ ਢਾਲਾਂ ਨੂੰ ਹਿਲਾ ਕੇ ਤਾਂ ਨੂੰ ਉਛਾਲਦੇ ਹਨ। ਰਣ ਉੱਠੇ ਕੁੱਠੇ ਮੁਛਾਲੇ, ਹਾਂ ਜੰਗ ਦੇ ਵਿੱਚ ਕਹਿੰਦੇ ਜਿਹੜੇ ਕੁੱਠੇ ਖੋਲਦੇ ਹਨ
ਮਛਾਲੇ ਕੀਏ ਜਿਹੜੇ ਉਹ ਮੁੱਛਾਂ ਖੁੰਡੀਆਂ ਮੁੱਛਾਂ ਵਾਲੇ ਸੂਰਵੀਰ ਜਾਂ ਅਣੀਆਂ ਵਾਲੇ ਜਿਹੜੇ ਤੀਰ ਉਹਨਾਂ ਦੇ ਨਾਲ ਜੰਗ ਦੇ ਉਹ ਕਹਿੰਦੇ ਕੁੱਠੇ ਕੋਹ ਦਿੱਤੇ ਹਾਂ ਉੱਠ ਕੇ ਸਰ ਛੁੱਟੇ ਜੁੱਟੇ ਪਿਹਾਲੇ ਜਿਹੜੇ ਤੀਰ ਚੱਲੇ ਹਨ ਤੇ ਜਿਹੜੇ ਪੀਰ ਪਿਹਾਲੇ ਸੂਰਵੀਰ ਆਪੋ ਵਿੱਚ ਹੀ ਜੁੜ ਪਏ ਹਨ ਜੁੱਟ ਜੁੱਠੀ ਹੋ ਗਏ ਰਤ ਡਿੱਗੇ ਭਿੱਗੇ ਜੁਧਾਨ ਹਾਂ ਰਤ ਭਿੱਗੇ ਅਰਥ ਵਾਸਤੇ ਕਹਿੰਦੇ ਲਹੂ ਦੇ ਨਾਲ ਭਿੱਜ ਗਏ ਹਨ ਭਿਜੇ ਹੋਏ ਜਿਹੜੇ ਸੂਰਵੀਰ ਉਹ ਡਿੱਗ ਪਏ ਹਨ ਹੇਠਾਂ ਰਣ ਰਣ ਰੱਛੇ ਕੱਛੇ ਕਿਕਾਨ ਨਹੀਂ ਰਣ ਤਾਂ ਨਹੀਂ ਕਣ ਰੱਛੇ ਕਣ ਰੱਛੇ ਕੱਛੇ ਕਣ ਰੱਛੇ ਕੱਛੇ ਕਿਕਾਨ ਇਸ ਤਰ੍ਹਾਂ ਕਹਿੰਦੇ ਜਿਹੜੇ ਘੋੜੇ ਹਨ ਉਹ ਕਣ ਰੱਛੇ ਕੀਏ ਹਿਣਕਦੇ ਹਨ ਕਿਕਾਨ ਉਹਨਾਂ ਘੋੜਿਆਂ ਦਾ ਘੋੜੇ ਹਿਣਕਦੇ ਹਨ ਕੱਛੇ ਕੀਏ ਫਿਰਦੇ ਘੋੜੇ ਹਿਣਕਦੇ ਫਿਰਦੇ ਹਨ ਕਨਸ਼ੋ ਨੂੰ ਹਿਣਕਣ ਦਾ ਕਛੂ ਨੂੰ ਫਿਰਦਾ ਹੈ ਕਾਣੂ ਨੂੰ ਘੋੜਾ ਘੋੜੇ ਹਿਣਕਦੇ ਫਿਰਦੇ ਹਨ ਭੀਖਣੀਆਂ ਭੇਰੀ ਪੁੰਕਾਰ ਉੱਥੇ ਜਿਹੜੀਆਂ ਭੇਰੀਆਂ ਭਿਆਨਕ ਹਨ ਉਹ ਪੁੰਕਾਰ ਪਾ ਰਹੀਆਂ ਪੂੰ ਪੂੰ ਕਰ ਰਹੀਆਂ ਚੱਲ ਲੰਕੇ ਖੰਡੇ ਦੁਤਾਰੂ ਇਸ ਤਰ੍ਹਾਂ ਚੱਲ ਲੰਕੇ ਖੰਡੇ ਦੁਤਾਰੂ ਦੋ ਧਾਰਾਂ ਵਾਲੇ ਜਿਹੜੇ ਖੰਡੇ ਹਨ ਉਹ ਜੰਗ ਵਿੱਚ ਝਲਕਦੇ ਹਨ ਲਿਸ਼ਕਦੇ ਚਮਕਦੇ ਹਨ ਜੁੱਧੰ ਜੁਝਾਰੰ ਬੁਬਾੜੇ ਇਸ ਤਰ੍ਹਾਂ ਜਿਹੜੇ ਯੁੱਧ ਵਿੱਚ ਜੁਝਾਰੂ ਕੀਏ ਸੂਰਵੀਰ ਬੁਬਾੜੇ ਕੀਏ ਬੋਲਦੇ ਆ ਯੁੱਧ ਕਰਦੇ ਹੋਏ ਰੁਲੀਏ ਪਖਰੀਏ ਆਹਾੜੇ ਆ ਜਿਹੜੇ ਕੋਈ ਪਖਰੀਏ ਕੀਏ ਜੰਗ ਵਿੱਚ ਆਹਾੜੇ ਕੀਏ ਸੂਰਵੀਰ ਜਾਂ ਘੋੜਾ ਸਵਾਰ ਸੂਰਮਾ ਹੈ ਉਹ ਉੱਥੇ ਰੁਲ ਰਹੇ ਹਨ ਬਕਰੀਏ ਕੇ ਜੰਗ ਵਾਲੇ ਸਥਾਨ ਵਿੱਚ ਜੰਗ ਵਾਲੇ ਸਥਾਨ ਦੇ ਵਿੱਚ ਘੋੜੇ ਰੁਲ ਰਹੇ ਹਨ ਘੋੜ ਅਸਵਾਰ ਰੁਲ ਰਹੇ ਹਨ ਬੱਕੇ ਬਬਾੜੇ ਬੰਕਾਰ ਇਸੇ ਤਰ੍ਹਾਂ ਜਿਹੜੇ ਬੰਕਾਰੇ ਕੀਏ ਸ੍ਰੇਸ਼ਟ ਬਬਾੜੇ ਕੀਏ ਸੂਰਮੇ ਬੱਕੀਏ ਬੋ ਬੱਕੇ ਕੀਏ ਬੋਲੇ ਲਲਕਾਰੇ ਮਾਰਦੇ ਹਨ ਨੱਚੇ ਪਖਰੀਏ ਜੁਝਾਰੰ ਜਿਹੜੇ ਜੁਝਾਰੇ ਕੀਏ ਸੂਰਮੀ ਆ ਪਖਰੀਏ ਘੋੜਾ ਸਵਾਰ ਉੱਥੇ ਨੱਚਦੇ ਕੁੱਝਦੇ ਹਨ ਵੱਜੇ ਸੰਗਲੀਏ ਪਿਹਾਲੇ ਆ ਜਿਹੜੇ ਭਿਆਨਕ ਸੰਗਲਾਂ ਵਾਲੇ ਜੀਰਾਂ ਵਾਲੇ ਧੌਂਸੇ ਉਹ ਵੱਜਦੇ ਖੜਕਦੇ ਹੈ ਰਣ ਰੱਤੇ ਮੱਤੇ ਮੁਛਾਲੇ ਆ ਜੰਗ ਦੇ ਵਿੱਚ ਰੱਤੇ ਹੋਏ ਆ ਮਸ ਹਨ ਮੁਸ਼ਹਿਰਾਂ ਵਾਲੇ ਕੁੰਡੀਆਂ ਉਛਾਂ ਵਾਲੇ ਉਛਲੀਏ ਕੱਛੀ ਕਛਾਲੇ ਇਸੇ ਤਰ੍ਹਾਂ ਜਿਹੜੇ ਕੱਛੀ ਕੇ ਕਛ ਦੇਖਦੇ ਕਛਾਲੇ ਕੀਏ ਘੋੜੇ ਹਨ ਉਹ ਤਾਂ ਨੂੰ ਉਛਲਦੇ ਹਨ ਉੱਤੇ ਜਾਣ ਪੱਬੰ ਪਛਾਲੇ ਖੰਭਾਂ ਵਾਲੇ ਕਹਿੰਦੇ ਪਹਾੜ ਉੱਡਦੇ ਹੁੰਦੇ ਇਸ ਤਰ੍ਹਾਂ ਕਹਿੰਦੇ ਜਿਹੜੇ ਕਛ ਦੇਖਦੇ ਘੋੜੇ ਉੱਛਲਦੇ ਹੈ ਜੁੱਟੇ ਭੱਟ ਛੁੱਟੇ ਮੁਛਾਲੇ ਆ ਸੂਰਬੀਰ ਜੁੱਟ ਪਏ ਹਨ ਮੁਛਾਲੇ ਅਣੀਆਂ ਵਾਲੇ ਜਿਹੜੇ ਤੀਰ ਹਨ ਉਹ ਚੱਲ ਪਏ ਹਨ ਰੁਲੀਏ ਆਹਾੜੰ ਪਖਰਾਲੇ ਆਹਾੜੋਂ ਕੇ ਜੁੱਧ ਦੇ ਵਿੱਚ ਜਿਹੜੇ ਪਖਰਾਲੇ ਘੋੜ ਸਵਾਰ ਹਨ ਉਹ ਰੁੜ ਰਹੇ ਹਨ ਵੱਜੇ ਸੰਧੂਰੰ ਨਗਾਰੇ ਇਸ ਤਰ੍ਹਾਂ ਜਿਹੜੇ ਕੋਈ ਸੰਧੂਰੋਂ ਕੀ ਹਾਥੀਆਂ ਤੇ ਰੱਖੇ ਹੋਏ ਨਗਾਰੇ ਹਨ ਜਾਂ ਸੰਧੂਰੋਂ ਕੀ ਰਣ ਸਿੰਘੇ ਤੇ ਨਗਾਰੇ ਵੱਜ ਰਹੇ ਹਨ ਕੱਛੇ ਕਛੀਲੇ ਲੁਝਾਰੇ ਹਾਂ ਕੱਛੇ ਕਛੀਲੇ ਲੁਝਾਰੇ ਜਿਹੜੇ ਕਛਹਿਰਿਆਂ ਵਾਲੇ ਜਿਨ੍ਹਾਂ ਨੇ ਕਛਹਿਰਿਆਂ ਨੂੰ ਕੱਸਿਆ ਹੋਇਆ ਉਹ ਲੁਝਾਰੇ ਕੀ ਸੋਹਣੇ ਸੂਰਵੀਰ ਲੜ ਰਹੇ ਹਨ ਗਣ ਹੂਰੰ ਪੂਰੰ ਗਹਿਣਾਰੰ ਆ ਜਿਹੜਾ ਗਹਿਣਾਰੰ ਗਹਿਣਾਯੰ ਕੀ ਆਕਾਸ਼ ਹੈ ਉਹ ਗਣਾ ਤੇ ਹੂਰਾਂ ਨਾਲ ਪੂਰੋਂ ਕੀਏ ਭਰ ਗਿਆ ਹੈ ਅੰਜਨਿਯੰ ਅੰਜੇ ਨੈਣਾਰੰ ਜਿੰਨਾ ਹੂਰਾਂ ਨੇ ਆਪਣੇ ਜਿਹੜੇ ਨੇਤਰ ਹਨ ਉਹਨਾਂ ਵਿੱਚ ਕਹਿੰਦੇ ਅੰਜਨ ਕੀ ਸੁਰਮੇ ਨੂੰ ਅੰਜਿਆ ਕੀ ਪਾਇਆ ਹੋਇਆ ਹੈ
ਰਣ ਰੱਕੇ ਨਾਦੰ ਨਾ ਫੀਰੰ। ਹਾਂ ਜਿਹੜੇ ਗੁਣ ਫੀਰੀਆਂ ਉਹ ਕਹਿੰਦੇ ਕਹੀਏ ਇਸ ਤਰ੍ਹਾਂ ਬਜ ਰਹੀਆਂ ਨਾਦ ਆਵਾਜ਼ ਕਰ ਰਹੀਆਂ, ਬਜਦੀਆਂ ਹੋਈਆਂ ਨਫੀਰਾਂ ਆਵਾਜ਼ ਕਰ ਰਹੀਆਂ। ਬਬਾੜੇ ਬੀਰੰ ਹਾ ਬੀਰੰ, ਹਾਂ ਇਸ ਤਰ੍ਹਾਂ ਜਿਹੜੇ ਹਾ ਕੀ ਮਾਰਨ ਵਾਲੇ ਸੂਰ ਵੀਰ ਮਾਰਦੇ ਹੋਏ ਬਬਾੜੇ ਕੀਏ ਬੋਲਦੇ ਹਨ। ਉੱਗੇ ਜਾਣ ਨੇਜੇ ਜਟਾਲੇ, ਨੇਜੇ ਜਿਹੜੇ ਹੈ ਕਹਿੰਦੇ ਉੱਗੇ ਨੰਗੇ ਕੀਤੇ ਹੋਏ ਹੈ, ਜਾਣੀ ਜਿਵੇਂ ਕੋਈ ਜਟਾ ਵਾਲੇ ਸਾਧੂ ਹੁੰਦੇ ਹਨ। ਛੁੱਟੇ ਸਿਲ ਸਿੱਤਿਆਂ ਮੁਛਾਲੇ, ਹਾਂ ਸਿਲ ਕਹਿੰਦੇ ਚੱਲ ਰਹੇ ਹਨ, ਸਿੱਤੇ ਕੀ ਚਿੱਟੇ ਕੀਤੇ ਹੋਏ, ਮੁਛਾਲੇ ਕੀ ਅੜੀਆਂ ਵਾਲੇ। ਭੱਟ ਡਿੱਗੇ ਘਾਇੰ ਅਘਾਇੰ, ਹਾਂ ਜਿਨ੍ਹਾਂ ਦੇ ਨਹੀਂ ਜ਼ਖਮੀ ਹੁੰਦੇ ਸੀ, ਜਿਹੜੇ ਨਹੀਂ ਜ਼ਖਮੀ ਹੋਣ ਵਾਲੇ ਸੀ ਉਹ ਕਈ ਜ਼ਖਮੀ ਹੋ ਕੇ ਸੂਰਬੀਰ ਡਿੱਗ ਪਏ ਹਨ। ਤਨ ਸੁੱਭੇ ਅੱਧੋ ਅੱਧ ਹੋਏ ਸਰੀਰ ਕਹਿੰਦੇ ਸੋਭ ਰਹੇ ਉੱਥੇ, ਦਲ ਗੱਜੇ ਬੱਜੇ ਨਿਸ਼ਾਨ, ਇਸ ਤਰ੍ਹਾਂ ਦਲ ਗੱਜੇ ਬੱਜੇ ਨਿਸ਼ਾਨ ਤੋਂਸੇ ਬਜ ਰਹੇ ਹੈ, ਜਿਹੜੇ ਸੂਰਬੀਰਾਂ ਦੇ ਦਲ ਗੱਜ ਰਹੇ ਹਨ। ਚੰਚਲੀਏ ਤਾਜੀ ਚੀਹਾਨ, ਜਿਹੜੇ ਚੰਚਲ ਤਾਜੀ ਕੀਏ ਘੋੜੇ ਹਨ, ਚੀਹਾਨੋ ਕੀਏ ਹਿਣਕਦੇ ਹਨ। ਚਵ ਦਿਸਿਆਂ ਚਿੰਕੀ ਚਾ ਵੰਡਾ, ਚਾਰੇ ਦਿਸਾਂ ਤਾਰੇ ਤਰਫਾਂ ਤੋਂ ਚੀਕ ਦੀਆਂ ਬੋਲਦੀਆਂ ਹਨ, ਚਾਵ ਨੂੰ ਕੀਏ ਇਲਾ। ਖੰਡੇ ਖੰਡ ਕੇ ਆ ਖੰਡਾ, ਹਾਂ ਜਿਹੜੇ ਨਹੀਂ ਖੰਡੇ ਜਾਣ ਵਾਲੇ ਸੂਰਬੀਰ ਸਨ, ਉਹਨਾਂ ਨੂੰ ਖੰਡਿਆਂ ਦੇ ਨਾਲ ਖੰਡੇ ਕੀਏ ਟੁੱਟੇ ਟੁਕੜੇ ਟੁਕੜੇ ਕਰ ਦਿੱਤਾ ਹੈ। ਰੜ ਰੜ ਰੰਕੇ ਗ੍ਰਿਧੰ ਉਧਾਰੰ, ਰਣ ਰੰਕੇ ਗਿਧੇ ਉਧਾਰੰ, ਇਸੇ ਤਰ੍ਹਾਂ ਰਣਕੇ ਕੀ ਜੰਗ ਦੇ ਵਿੱਚ ਗਿੱਧੋਂ ਕੀ ਜਿਹੜੀਆਂ ਗਿਰਜਾਂ ਹਨ, ਉਦਾਹਰਣ ਕੀ ਉੱਚੀ ਉੱਚੀ ਥਾਂ ਬੈਠੀਆਂ ਰਣਕੇ ਕੀਏ ਬੋਲਦੀਆਂ ਹਨ। ਜੈ ਜੰਪੈ ਸਿੱਧੰ ਸੁਧਾਨ, ਜਿਹੜੇ ਸੁੱਧ ਕਹਿੰਦੇ ਸਿੱਧ ਹਨ, ਚੰਗੇ ਚੰਗੇ ਸਿੱਧ ਪੁਰਖ ਜੈ ਜੈਕਾਰ ਜਪਦੇ ਆ, ਜੇ ਜਾਂ ਸੁੱਧ ਜਾਂ ਸਿੰਦਰਾ ਰਾਗ ਹੈ ਉਹਦੇ ਵਿੱਚ ਕਹਿੰਦੇ ਜੈ ਜੈਕਾਰ ਕਰਦੇ ਹੈ। ਫੁੱਲੇ ਜਨ ਕਿੰਸਕ ਬਾਸੰਤੰ, ਬਸੰਤ ਰੁੱਤ ਵਿੱਚ ਕੇਸੂ ਦੇ ਫੁੱਲ ਖਿੜੇ ਹੁੰਦੇ ਹਨ। ਰਣ ਰਤੇ ਸੂਰਾ ਸਮੰਤੰ, ਇਸ ਤਰ੍ਹਾਂ ਜੰਗ ਵਿੱਚ ਰਤੇ ਹੋਏ ਸੂਰ ਵੀਰ ਮਸਾਮੰਤੋਂ ਕੀਏ ਮਸਤ ਹੋਏ ਹੋਏ। ਡਿੱਗੇ ਰਣ ਸੁੰਡੀ ਸੁੰਡਾਣ, ਹਾਂ ਜਿਹੜੇ ਸੁੰਡੀ ਕੀ ਹੱਥ ਸੀ ਉਹਨਾਂ ਦੇ ਸੁੰਡਾਣੂ ਕੀ ਜਿਹੜੇ ਸੁੰਡ ਜੇ ਹੈ ਉਹ ਜੰਗ ਵਿੱਚ ਡਿੱਗੇ ਪਏ ਟੁੱਕੇ ਕੱਢੇ ਹੋਏ। ਧਰ ਪੂਰੰ ਪੂਰੰ ਮੁੰਡਾਣ, ਇਸ ਤਰ੍ਹਾਂ ਹਾਥੀਆਂ ਦੇ ਮੁੰਡਾਣੂ ਕੀ ਸਿਰਾਂ ਨਾਲ ਜਿਹੜੀ ਧਰਤੀ ਹੈ ਉਹ ਪੂਰ ਕੇ ਭਰੀ ਪਈ ਹੈ, ਪੂਰੀ ਬਹੁਤੀ ਧਰਤੀ ਸਿਰਾਂ ਨਾਲ ਭਰੀ ਪਈ ਹੈ, ਹਰ ਪਾਸੇ ਹਾਥੀਆਂ ਦੇ ਸੂਰਬੀਰਾਂ ਦੇ ਸਿਰ ਹੀ ਸਿਰ ਦੇ ਜਿੱਧਰ ਕਿੱਧਰ, ਇਸ ਤਰ੍ਹਾਂ ਇਹ ਜਿਹੜਾ ਜੰਗ ਯੁੱਧ ਦਾ ਪ੍ਰਸੰਗ ਹੈ ਗੁਰੂ ਕਲਗੀਧਰ ਜੀ ਨੇ ਆਪਣੀ ਸੋਹਣੀ ਬਾਣੀ ਦੁਆਰਾ ਇਹ ਛੰਦ ਵਿੱਚ ਕਿਹਾ ਹੈ। ਅੱਗੇ ਜਿਵੇਂ ਪਰਸ਼ੁਰਾਮ ਦਾ ਆਹਮੋ ਸਾਹਮਣੇ ਫਿਰ ਮੁਕਾਬਲਾ ਹੋਇਆ, ਆਪੋ ਵਿੱਚ ਹੀ ਬਚਨ ਬਿਲਾਸ ਹੋਏ, ਉਹ ਵੀ ਬਹੁਤ ਸੋਹਣੇ ਢੰਗ ਨਾਲ ਗੁਰੂ ਕਲਗੀਧਰ ਜੀ ਨੇ ਇਹ ਕਾਵ ਰਚਨਾ ਵਿੱਚ ਉਹਨਾਂ ਨੂੰ ਕਿਹਾ ਹੈ, ਉਹ ਆਪਾਂ ਕੱਲ ਦੇ ਦੀਵਾਨ ਵਿੱਚ ਪੜ੍ਹ ਸੁਣ ਲਵਾਂਗੇ ਜੀ। ਫੁੱਲੇ ਜਨ ਕਿੰਸਕ ਬਾਸੰਤੰ, ਰਣ ਰਤੇ ਸੂਰਾ ਸਾਮੰਤੰ, ਡਿੱਗੇ ਰਣ ਸੁੰਡੀ ਸੁੰਡਾਣ, ਧਰ ਪੂਰੰ ਪੂਰੰ ਮੁੰਡਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਆਚਿਤ ਹੇ ਪਾਰ ਬ੍ਰਹਮ ਅਵਨਾਸ਼ੀ ਅਗਨਾਸ, ਹੇ ਪੂਰਨ ਹੇ ਸਰਵ ਦੁਖ ਭੰਜਨ ਗੁਣਤ,
हे संगी हे निरंकार हे निर्गुण सब ते हे गोविंद हे गुण निधान जानके सदा विवेक हे अपरंपर हर हरे हैपी हो वनहार हे संतां का सदा संग निदाराय आधार हे ठाकुर हां दास रो निर्गुण गुण नहीं कोय नानक दी जय नाम दान राखो हिए परोय आए प्रभ शरणांगति कृपा निज दयाल एक अखर हर मन वसत नानक होत निहाल वाहिगुरु नाम जहाज है चढ़े सुतरे पार जो सरदा कर से बंदे गुरु पारे उतारन हार जो सरदा कर